Hi guys, welcome back to Clean Up with Jasmine. How are you today all? So we went to Screwfix where you can buy this kind of stuff like plugs, all of the building stuff, to build a to use. You can buy from here. So I went with my husband basically. So there was actually no bargains there. This time we had to buy some, like you can see, all of those big pipes, copper pipes, and this is silicone, I reckon. Yeah, the screwdrivers. So ਜਦੋਂ ਆਪਾਂ ਰਹੇ ਹੁੰਦੇ ਆ ਇੱਥੇ ਲੰਡਨ 'ਚ ਹੈ ਨਾ, ਇੱਦਾਂ ਦੀ ਸ਼ੋਪ ਹੁੰਦੀ ਆ ਤੇ ਇਹ 11 ਪਾਉਂਡ ਦੇ ਸੀਗੇ ਜਿਹੜੇ ਪੇਂਟ ਵਾਲੇ ਬਰਸ਼ਿਸ ਹੁੰਦੇ ਆ ਰਾਊਂਡ ਵਾਲੇ, ਇਹ ਉਹ ਆ। ਅਤੇ ਆਹ ਜਿਹੜੇ ਹੁੰਦੇ ਆ ਗਲਵਸ ਜਿਹੜੇ ਪਾਉਂਦੇ ਆ ਬਿਲਡਿੰਗਸ ਹੈ ਨਾ, ਉਹ ਸਮਾਨ ਫੜਨ ਵੇਲੇ ਉਹ ਫਿਰ ਸਲਿਪ ਨਹੀਂ ਕਰਦਾ, ਪਲਾਸਟਿਕ ਲੱਗੀ ਹੁੰਦੀ ਹੈ। 2 ਪਾਉਂਡ ਦੇ 1.49 ਪਾਉਂਡ ਸੀ। ਉਹ ਫੇਸ ਮਾਸਕ ਸੀਗੇ। ਅਤੇ ਇਹ ਵੀ ਸੇਲ 'ਚ ਲੱਗਿਆ ਹੋਇਆ ਸੀਗਾ, ਬਰਸ਼ ਅਤੇ ਪੇਂਟ ਰੋਲਰਸ, ਮੇਰਾ ਮਤਲਬ ਆਹ ਜਿਹੜੇ ਸੀਮਿੰਟ ਵਾਲੀਆਂ ਚੀਜ਼ਾਂ ਮਿਕਸ ਕਰਦੇ ਆ, ਉਹ ਵੀ ਸੀਗਾ। ਅਤੇ ਬਸ ਜਿਹੜਾ ਕੁਛ ਅਸੀਂ ਉਹਦਾ ਸ਼ੋਪਿੰਗ ਕਰਨੀ ਸੀ, ਇੱਥੋਂ ਸ਼ੋਪਿੰਗ ਕਰਨੀ ਸੀ, ਅਸੀਂ ਸ਼ੋਪਿੰਗ ਕੀਤੀ। ਸਕਰੂ ਡਰਾਈਵਰ ਸੀਗੇ, ਇਹਦਾ ਸੈੱਟ ਸੀਗਾ 17 ਪਾਉਂਡ ਦਾ ਸੀ, ਵੀਹਾ ਕੰਪਨੀ। ਅਤੇ ਆਹ ਵਾਈਪਸ ਹੁੰਦੇ ਆ, ਕੋਈ ਪਤਾ ਨਹੀਂ ਹੈ ਨਾ, ਜਿੱਦਾਂ ਹੱਥ 'ਤੇ ਕੁਛ ਲੱਗ ਜਾਂਦਾ ਬਿਲਡਿੰਗਸ 'ਤੇ ਹੈ ਨਾ, ਅਤੇ ਉਹ ਸਾਫ਼ ਕਰਨ ਨੂੰ। ਅਤੇ ਆਹ ਹੁੰਦੇ ਆ ਬਲੈਕ ਬੈਗਸ ਜਿਨ੍ਹਾਂ ਵਿੱਚ ਸਮਾਨ ਪਾਇਆ ਜਾ ਸਕਦਾ। 7 ਪਾਉਂਡ ਦੇ ਸੀਗੇ, ਪਤਾ ਨਹੀਂ 10 ਬੈਗਸ ਸੀ। ਸਾਡੇ ਕੋਲ ਹੈਗੇ ਆ, ਲੋੜ ਨਹੀਂ ਸੀ ਕੁਝ ਵੀ ਇੱਦਾਂ ਦਾ। ਜਿਹੜਾ ਵੀ ਉਹਨਾਂ ਨੂੰ ਚਾਹੀਦਾ ਸੀ ਉਹਨਾਂ ਨੇ ਲੈ ਲਿਆ। ਅਤੇ ਉਰੇ ਕਿੱਦਾਂ ਹੁੰਦਾ, ਜਦੋਂ ਤੁਸੀਂ ਸ਼ੋਪ ਦੇ ਅੰਦਰ ਜਾਂਦੇ ਆ ਅਤੇ ਉਹਨਾਂ ਨੇ ਇੱਦਾਂ ਬੁੱਕ ਲਾਈ ਹੁੰਦੀ ਹੈ, ਇੱਕ ਕਾਫੀ ਸਾਰੇ ਹੁੰਦੇ ਆ ਬੁੱਕਸ ਸੇਮ ਵਾਲੀਆਂ, ਅਤੇ ਉਹਦੇ 'ਚ ਤੁਸੀਂ ਚੂਜ਼ ਕਰ ਲਓ ਕੀ ਚਾਹੀਦਾ, ਪੇਜ ਨੰਬਰ, ਅਤੇ ਉਹਨਾਂ ਨੂੰ ਕੋਡ ਨੰਬਰ ਦੱਸ ਦਿਓ। ਅਤੇ ਫਿਰ ਆਹ ਬਿਲਡਰਸ ਵਾਲੇ ਸ਼ੂਜ਼ ਵੀ ਉੱਥੇ ਸੇਲ 'ਚ ਲੱਗੇ ਹੋਏ ਸੀ। ਇਹ ਸਾਰਾ ਇੰਡਸਟਰੀਅਲ ਏਰੀਆ, ਜਿੱਥੇ ਉਹ ਹੁਣ ਫੈਕਟਰੀਆਂ ਜਿਹੀਆਂ ਹੈ ਨਾ, ਉਹ ਸਮਾਨ। ਅਤੇ ਆਹ ਫਿਰ ਬਾਹਰ ਆ ਗਏ ਅਸੀਂ, ਉੱਥੋਂ ਲੈ ਲਿਆ ਸੀ ਸਮਾਨ ਜਿਹੜਾ ਲੈਣਾ ਸੀ। ਅਤੇ ਫਿਰ ਅਸੀਂ ਜਾ ਰਹੇ ਸੀ, ਇਹ ਹੈਗਾ ਲੰਡਨ ਦੇ ਵਿੱਚ ਓਲੰਪਿਕ ਪਾਰਕ ਆ, ਵੈਸਟਫੀਲਡਸ ਆ ਉਹਦੇ ਕੋਲ, ਜਮਾਂ ਹੀ ਵੈਸਟਫੀਲਡ ਦੇ ਜਿਹੜਾ ਉਹ ਆ ਪਾਰਕ, ਜਿਹੜਾ ਮੋਲ ਆ ਵੱਡਾ ਵੈਸਟਫੀਲਡ, ਉਹਦੇ ਜਮਾਂ ਹੀ ਕੋਲ ਓਲੰਪਿਕ ਪਾਰਕ ਆ, ਓਲੰਪਿਕ ਸਟੇਡੀਅਮ ਹੁਣੇ ਆਊਗਾ ਉਹ। ਅਤੇ ਉਹ ਤੁਹਾਨੂੰ ਦਿਖਾਉਂਦੇ ਆ, ਉਹ ਰਿਹਾ ਉਹ ਜਿਹੜਾ ਹੁਣ ਮੈਂ ਜ਼ੂਮ ਕਰੂੰਗੀ ਉਹਦੇ 'ਤੇ, ਸ਼ਾਇਦ ਇਹ ਜੀਗਾ। ਅਤੇ ਜਦੋਂ ਮੈਂ ਜ਼ੂਮ ਕੀਤਾ ਅਤੇ ਇਹ ਆ ਅੰਦਰਲੇ ਪਾਸੇ ਆ, ਅਤੇ ਇਹ ਆ ਓਲੰਪਿਕ ਸਟੇਡੀਅਮ। ਅਤੇ ਆਹ ਸਾਰਾ ਹੁੰਦਾ ਡਿਊਲ ਕੈਰੇਜ ਵੇ, ਮੋਟਰਵੇ ਨਹੀਂ ਕਹਿ ਸਕਦੇ ਇਹਨੂੰ, ਡਿਊਲ ਕੈਰੇਜ ਵੇ ਹੈ ਇਹ ਸ਼ਾਇਦ। ਅਤੇ ਹਾਂ, ਇੱਥੋਂ ਅਸੀਂ ਲੰਘਦੇ ਸੀ ਕਾਫੀ ਇੱਦਾਂ ਹੀ, ਜਿਵੇਂ ਹੁਣ ਤੁਸੀਂ ਦੇਖ ਸਕਦੇ ਆ ਕਿ ਸੜਕਾਂ ਜਿਹੜੀਆਂ ਬਣੀਆਂ ਹੋਈਆਂ ਹੈ ਨਾ, ਸਿੱਧੀਆਂ ਜਾ ਰਹੇ ਆ ਸਾਰੇ, ਕੋਈ ਕਿਸੇ ਦੀ ਲਾਈਨ 'ਚ ਨਹੀਂ ਆ ਰਿਹਾ, ਉੱਧਰੋਂ ਇੱਧਰ ਨਹੀਂ ਜਾ ਰਿਹਾ, ਕੋਈ ਇੱਧਰੋਂ ਉੱਧਰ ਨਹੀਂ ਜਾ ਰਿਹਾ, ਸੇਮ ਇੱਦਾਂ ਹੀ ਗੱਡੀਆਂ ਚੱਲਦੀਆਂ, ਸਾਰੇ ਲਾਈਨ ਵਾਈਜ਼ ਚਲਾਉਂਦੇ ਆ ਗੱਡੀ। ਅਤੇ ਇਹ ਆ ਟਨਲ ਦੇ ਵਿੱਚੋਂ ਅਸੀਂ ਲੰਘ ਰਹੇ ਸੀ, ਲਾਈਟਾਂ ਜਗ ਰਹੀਆਂ ਇੱਦਾਂ, ਟਨਲ ਦੇ ਵਿੱਚ ਇੱਦਾਂ ਹੀ ਲਾਈਟਾਂ ਜਗਦੀਆਂ। ਇਹ ਹਜੇ ਛੋਟਾ ਟਨਲ ਸੀਗਾ, ਇੱਥੇ ਹੋਰ ਵੀ ਹੈਗੇ, ਉਹ ਵੀ ਕਾਫੀ ਵੱਡੇ ਆ। ਅਤੇ ਪਰ ਇਹਦੇ ਵਿੱਚੋਂ ਲੰਘਦੇ ਸੀ, ਮੈਨੂੰ ਕਾਫੀ ਵਧੀਆ ਲੱਗਦਾ ਇਹਦੇ ਵਿੱਚੋਂ ਨਾ ਲੰਘਣਾ। ਅਤੇ ਜੇ ਤੁਹਾਨੂੰ ਵੀ ਚੰਗਾ ਲੱਗਿਆ ਹੋਵੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਥੈਂਕ ਯੂ ਫੋਰ ਵਾਚਿੰਗ, ਬਾਏ।